हेलो, सत श्री अकाल सारिआं नूं। उम्मीद करदा सारे जने ठीक ठाक होगे। अज आपां जलन वालिआं ते गल करनी है, जिहड़े दिल तों जलदे ने, जिहड़े जलदे ने कि पता नहीं इह की करदे आ, कित्थों पैसे लिआउंदे आ, की कम करदे आ। अज उहनां दी गल करदा वां कि जलन वाले बहुत मिलदे आ लाइफ दे विच, पर तुहानू सही रास्ते पाउण वाला कोई कोई मिलदा। जिहड़ा सही रास्ते 100 चों कोई 4-5 जणे हुंदे आ, कोई 10 जणे हुंदे आ, बाकी जिहड़े आ सारे गलत रास्ते ही पाउण वाले हुंदे आ। तां रही गल बाहर दी, जिहड़े बाहर नवें बंदे आउंदे आ, उहनां नूं तां हमेशा हर बंदा तोड़न वाला ही मिलदा। ਹੁੰਦੇ ਆ ਕੁਛ ਕੁ, ਕੁਛ 100 ਚੋਂ 1-2% ਜਿਹੜੇ ਆ ਸਹੀ ਰਾਸਤੇ 'ਤੇ ਪਾਉਂਦੇ ਆ, ਬਾਕੀ ਤਾਂ ਇਹੋ ਹੀ ਕਹਿੰਦੇ ਆ ਕਿ ਤੂੰ ਕਿੱਥੇ ਆ ਗਿਆ, ਤੂੰ ਕਿੱਥੇ ਫਸ ਗਿਆ, ਤੂੰ ਕਿਉਂ ਆ ਗਿਆ, ਤੂੰ ਹੋਰ ਕਿਤੇ ਚਲੇ ਜਾਣਾ ਸੀ। ਜਿਹੜੇ ਦੂਜਿਆਂ ਨੂੰ ਸਲਾਹਾਂ ਦਿੰਦੇ ਆ ਤਾਂ ਉਹ ਆਪ ਕਿਉਂ ਨਹੀਂ ਗਏ? ਫਿਰ ਹੁਣ ਨਹੀਂ, 5-5, 7-7 ਸਾਲ ਤੋਂ ਬੈਠੇ ਇੱਥੇ ਕੰਮ ਕਰਦੇ ਪਏ, 10-10 ਸਾਲ ਤੋਂ, 5-5 ਸਾਲ ਤੋਂ, 7-7 ਸਾਲ ਤੋਂ ਕੰਮ ਕਰਦੇ ਪਏ ਨੇ। ਫਿਰ ਜਿਹੜਾ ਨਵਾਂ ਬੰਦਾ ਹੁੰਦਾ ਵਾ ਉਹਨੂੰ ਕਹਿੰਦੇ ਕਿ ਤੂੰ ਕਿਉਂ ਇੱਥੇ ਆ ਗਿਆ, ਤੇਰੇ ਵਾਸਤੇ ਸਹੀ ਨਹੀਂ ਆ, ਤੂੰ ਫਸ ਗਿਆ ਵਾ, ਤੂੰ ਇੱਥੇ ਕਿਉਂ ਆਇਆ ਵਾ। ਇਹ ਸਿਰਫ ਇੱਕ ਬੰਦੇ ਨੂੰ ਪੈਰਾਂ ਤੋਂ ਅਖਾੜਨ ਵਾਲੀ ਗੱਲ ਹੁੰਦੀ ਆ ਕਿ ਜਦੋਂ ਕੋਈ ਨਵਾਂ ਬੰਦਾ ਆਵੇ ਤਾਂ ਉਹਨੂੰ ਅਖਾੜੀ ਦਾ ਨਹੀਂ ਹੁੰਦਾ, ਉਹਦਾ ਉਹਨੂੰ ਹਲਾਸ਼ੇਰੀ ਦੇਈ ਦੀ ਹੁੰਦੀ ਆ ਕਿ ਤੂੰ ਕੰਮ ਕਰ ਸਕਦਾ ਹੈ, ਤੂੰ ਕੰਮ ਕਰ, ਅਤੇ ਹੁਣ ਬਹੁਤ ਵਧੀਆ ਜਗ੍ਹਾ 'ਤੇ ਪਹੁੰਚਿਆ ਵਾਂ, ਕਿਸੇ ਵੀ ਚੀਜ਼ ਦੀ ਮੁਸ਼ਕਲ ਆਊਗੀ ਸਾਨੂੰ ਦੱਸੀਏ, ਅਸੀਂ ਤੇਰੇ ਨਾਲ ਖੜੇ ਹਾਂ, ਇਹ ਗੱਲ ਹੁੰਦੀ ਆ। ਬਾਕੀ ਵੀਰੋ, ਮੈਂ ਪਹਿਲਾਂ ਵੀ ਦੱਸਿਆ ਸੀ ਇੱਥੇ ਸਾਰੇ ਇਹ ਬਾਹਰ ਆ, ਪ੍ਰਦੇਸ਼ ਆ, ਇੱਥੇ ਸਾਰੇ ਆ ਕੇ ਡੁੱਬਦੇ ਵੀ ਨਹੀਂ ਆ ਅਤੇ ਸਾਰੇ ਤਰਦੇ ਵੀ ਨਹੀਂ ਆ। ਮੈਂ ਅੱਜ ਆਪਣੀ ਗੱਲ ਦੱਸਦਾ ਵਾਂ, ਮੈਂ 2007 ਦੇ ਵਿੱਚ ਬਾਹਰ ਆਉਣ ਬਾਰੇ ਸੋਚਿਆ ਸੀ। 2007 ਦੇ ਵਿੱਚ ਫਿਰ ਮੇਰਾ, ਮੈਂ ਪਾਸਪੋਰਟ ਬਣਾ ਕੇ ਦਿੱਲੀ ਨੂੰ ਗਿਆ, ਮੇਰੇ ਨਾਲ ਇੱਕ ਮੇਰਾ ਏਜੰਟ ਸੀ। ਕਿਸਮਤ ਮਾੜੀ, ਉਹ ਮੇਰਾ ਇੱਕ ਦੋਸਤ ਜਿਹੜਾ ਹੈ ਉਹ ਟਰੱਕ ਡਰਾਈਵ ਕਰਦਾ ਸੀ, ਉਹ ਆਂਦਾ ਕਿ ਚਲੋ ਮੇਰੇ ਨਾਲ ਚਲੋ ਦਿੱਲੀ ਤੱਕ, ਮੈਂ ਜਾਣਾ। ਉਹ ਡੇਲੀ ਉੱਧਰੋਂ ਲੈ ਕੇ ਜਾਂਦਾ ਸੀ, ਇੱਧਰੋਂ ਸਬਜ਼ੀ ਲੈ ਕੇ ਜਾਂਦਾ ਸੀ, ਉੱਧਰੋਂ ਲੈ ਕੇ ਆਉਂਦਾ ਸੀ। ਤਾਂ ਅਸੀਂ ਉਹਦੇ ਨਾਲ ਬੈਠ ਗਏ, ਜਾ ਕੇ ਪਾਣੀਪਤ, ਕੋਈ ਰਾਤ ਮੇਰਾ ਖਿਆਲ 12-1 ਵਜੇ ਦਾ ਟਾਈਮ ਸੀ, ਪਾਣੀਪਤ ਜਾ ਕੇ ਐਕਸੀਡੈਂਟ ਹੋ ਗਿਆ। ਮੈਂ ਫਰੰਟ 'ਤੇ ਬੈਠਾ ਸੀ, ਮੇਰੀ ਲੱਤ ਜਿਹੜੀ ਆ ਇੱਦਾਂ, ਇੱਕ ਪੈਰ ਉੱਪਰ ਸੀ, ਇੱਕ ਨੀਚੇ ਸੀ। ਜਿਹੜਾ ਨੀਚੇ ਵਾਲਾ ਪੈਰ ਆ ਨਾ, ਉਹ ਲੱਤ ਮੇਰੀ ਜਿਹੜੀ ਆ ਉਹਦੀ ਚੈਸੀ ਦੇ ਵਿੱਚ ਫਸ ਗਈ। ਤਾਂ ਬਹੁਤ ਜੱਦੋ ਜਹਿਦ ਕਰਨ ਤੋਂ ਬਾਅਦ ਮੈਨੂੰ ਉੱਥੇ ਪਬਲਿਕ ਨੇ ਬਹੁਤ ਮੁਸ਼ਕਲ ਦੇ ਨਾਲ ਕੱਢ ਕੇ ਫੁੱਟਪਾਸ 'ਤੇ ਪਾਇਆ। ਫਿਰ ਅਸੀਂ ਗਏ ਪਾਣੀਪਤ ਹੋਸਪਿਟਲ। ਪਾਣੀਪਤ ਹੋਸਪਿਟਲ ਰਾਤ ਦੇ ਸਮੇਂ ਇੱਕ ਤਾਂ ਕੋਈ ਡਾਕਟਰ ਨਹੀਂ ਹੈਗਾ, ਜਿਹੜੇ ਹੈਗੇ ਸੀ ਉਹ ਸਾਨੂੰ ਹੱਥ ਨਹੀਂ ਪਾਉਂਦੇ, ਜਿਹੜੇ ਹੈਗੇ ਸੀ ਉਹ ਸਾਨੂੰ ਹੱਥ ਨਹੀਂ ਸੀ ਪਾਉਂਦੇ। ਨਾਲੇ ਮੇਰੇ ਨਾਲ ਜਿਹੜਾ ਏਜੰਟ ਆ ਉਹਦੇ ਕੁਛ ਫਿਰ ਗਿਆ ਸੀ ਲੱਤ 'ਤੇ, ਉਹਦੇ 25-27 ਸਟਿਚ ਲੱਗੇ ਸੀ, ਉਹਦਾ ਤਾਂ ਇਲਾਜ ਸ਼ੁਰੂ ਹੋ ਗਿਆ। ਜਿਹੜਾ ਮੇਰਾ ਅੰਦਰੋਂ ਮਾਸ ਫਟ ਗਿਆ ਸੀ, ਬਲੱਡ ਨਹੀਂ ਬਾਹਰ ਆਇਆ, ਮੇਰਾ ਤਾਂ ਇਲਾਜ ਹੀ ਕੋਈ ਨਹੀਂ ਹੋਇਆ। ਫਿਰ ਉੱਥੋਂ ਮੈਂ ਆਪਣੇ ਏਜੰਟ ਨੂੰ ਕਿਹਾ ਕਿ ਮੈਨੂੰ ਪਾਸਪੋਰਟ ਦੇ, ਮੈਂ ਮੈਡੀਕਲ ਕਰਵਾ ਆਉਂਦਾ। ਅਤੇ ਮੇਰਾ ਪੈਰ ਜਿਹੜਾ ਆ ਰਾਈਟ ਹੈਂਡ ਦਾ ਜਿਹੜਾ ਆ ਥੱਲੇ ਨਹੀਂ ਸੀ ਲੱਗਦਾ। ਤਾਂ ਮੈਂ ਪਾਣੀਪਤ ਤੋਂ ਫਿਰ ਦਿੱਲੀ ਗਿਆ, 150-200 ਕਿਲੋਮੀਟਰ ਹੋਣਾ ਆ। ਤਾਂ ਮੈਂ ਪਾਣੀਪਤ ਤੋਂ ਫਿਰ ਦਿੱਲੀ ਗਿਆ, ਉਸੇ ਹਾਲਤ ਦੇ ਵਿੱਚ ਜਾ ਕੇ ਆਫਿਸ ਦੇ ਵਿੱਚੋਂ ਮੈਡੀਕਲ ਸਲਿੱਪ ਲਈ, ਜਾ ਕੇ ਹੋਸਪਿਟਲ ਲਾਈਨ 'ਚ ਲੱਗਾ। ਉਹਨਾਂ ਨੇ ਮੇਰੀ ਲੱਤ ਦੇਖੀ, ਉਹ ਕਹਿੰਦੇ ਕਿ ਤੂੰ ਮੈਡੀਕਲ ਨਹੀਂ ਕਰਵਾ ਸਕਦਾ।
ਚਲੋ ਮੈਂ ਉੱਥੋਂ ਵਾਪਸ ਆਇਆ। ਵਾਪਸ ਆ ਕੇ ਫਿਰ ਹੌਸਪੀਟਲ ਪਹੁੰਚਿਆ। ਫਿਰ ਮੈਂ ਆਪਣੇ ਏਜੰਟ ਨੂੰ ਕਿਹਾ ਕਿ ਮੈਂ ਕਿਹਾ ਤੇਰਾ ਇਲਾਜ ਚੱਲਦਾ ਪਿਆ ਵਾ ਇੱਥੇ, ਮੇਰਾ ਨਹੀਂ ਚੱਲਦਾ ਪਿਆ। ਮੈਂ ਇੱਦਾਂ ਕਰਦਾ, ਮੈਂ ਪੰਜਾਬ ਜਾਂਦਾ ਵਾਂ ਅਤੇ ਮੈਂ ਆਪਣਾ ਜਾ ਕੇ ਇਲਾਜ ਸ਼ੁਰੂ ਕਰਵਾਉਂਦਾ। ਉਹ ਏਜੰਟ ਕਹਿਣ ਲੱਗਾ ਕਿ ਨਹੀਂ, ਤੂੰ ਮੇਰੇ ਨਾਲ ਹੀ ਜਾਈਂ। ਮੈਂ ਆਖਿਆ ਕਿ ਅਸੀਂ ਕਿਹੜਾ ਇੱਥੇ ਕੁਛ, ਉੱਥੇ ਕੋਈ ਵੀ ਆਪਾਂ ਪੈਸਾ ਜਮ੍ਹਾਂ ਨਹੀਂ ਕਰਵਾਇਆ, ਕੋਈ ਵੀ ਆਪਾਂ ਨੇ ਉੱਥੇ ਜਿਹੜਾ ਆ ਫਾਈਲ ਨਹੀਂ ਓਪਨ ਕਰਵਾਈ। ਅਤੇ ਮੈਂ ਕਿਹਾ ਤੇਰੇ ਸਟਿਚ ਲੱਗੇ ਆ, ਚੱਲ ਆਪਾਂ ਚੱਲ ਜਾਂਦੇ ਹਾਂ ਪੰਜਾਬ। ਚਲੋ ਮੈਂ ਉਹਦਾ ਸਟਿਚ ਜਿਹੜਾ ਆ ਮੇਰਾ ਖਿਆਲ 3rd floor ਤੋਂ ਮੈਂ 2nd floor 'ਤੇ ਲੈ ਕੇ ਆਇਆ। ਮੈਂ ਉਹਦਾ ਸਟਿਚਰ ਜਿਹੜਾ ਆ 3rd floor ਤੋਂ 2nd floor 'ਤੇ ਲੈ ਕੇ ਆਇਆ। ਅੱਗੋਂ ਇੱਕ ਨਰਸ ਇੱਕ ਡਾਕਟਰ ਆਉਂਦਾ ਹੈ, ਕਹਿੰਦੇ ਕਿ ਤੁਸੀਂ ਕਿੱਥੇ ਚੱਲੇ ਹਾਂ? ਮੈਂ ਕਿਹਾ ਅਸੀਂ ਚੱਲੇ ਹਾਂ ਪੰਜਾਬ। ਉਹ ਕਹਿੰਦੇ ਕਿ ਨਹੀਂ, ਤੁਸੀਂ ਨਹੀਂ ਜਾ ਸਕਦੇ। ਉਹ ਜਿਹਦਾ ਜਿਹੜਾ ਮੇਰਾ ਏਜੰਟ ਸੀ ਉਹਨੂੰ ਕਹਿੰਦੇ ਕਿ ਤੇਰਾ ਤਾਂ ਸਟਿਚ ਲੱਗੇ ਆ, ਤੇਰੇ ਪਾਣੀ ਭਰ ਜਾਣਾ ਆ, ਖਰਾਬ ਹੋ ਜਾਣੇ ਆ, ਲੱਗ ਲੱਤ ਕੱਟਣੀ ਪੈਣੀ ਆ। ਚਲੋ ਉਹ ਡਰ ਗਿਆ, ਉਹ ਕਹਿੰਦਾ ਕਿ ਮੈਂ ਨਹੀਂ ਜਾਣਾ। ਚਲੋ ਮੈਂ ਉਹਨੂੰ 2nd floor 'ਤੇ ਹੀ ਛੱਡ ਦਿੱਤਾ। ਉਹ ਕਹਿੰਦੇ ਕਿ ਇਹਦਾ ਜਿਹੜਾ ਸਟਿਚਰ ਹੈ ਤੂੰ ਉੱਪਰ 3rd floor 'ਤੇ ਛੱਡ ਗਿਆ। ਉੱਥੇ ਪਬਲਿਕ ਖੜ੍ਹੀ ਦੇਖਦੀ ਆ ਸਾਰੀ, ਪਰ ਕੋਈ ਹੈਲਪ ਨਹੀਂ ਕਰਦਾ। ਇੱਕ ਮੇਰੀ ਲੱਤ ਭਾਰ ਨਹੀਂ ਚੱਲਦੀ, ਇੱਕ ਉੱਪਰੋਂ ਸਲੋਪ ਹੈਗਾ ਸੀ ਉਹਦਾ ਰਾਸਤਾ ਜਿਹੜਾ ਉੱਪਰ, ਉੱਪਰੋਂ ਤਾਂ ਮੈਂ ਨੀਚੇ ਆ ਗਿਆ। ਇੱਕ ਹੱਥ ਮੇਰਾ ਸਟਿਚਰ ਨੂੰ ਹੀ, ਇੱਕ ਹੱਥ ਮੇਰਾ ਜਿਹੜਾ ਆ ਜਿਹੜੀ ਸਾਈਡਾਂ 'ਤੇ ਸੀੜੀਆਂ 'ਤੇ ਗ੍ਰਿਲ ਲੱਗੀ ਹੁੰਦੀ ਆ ਉਹਨਾਂ ਨੂੰ ਹੀ। ਚਲੋ ਉੱਪਰੋਂ ਤਾਂ ਮੈਂ ਨੀਚੇ ਆ ਗਿਆ, ਪਰ ਨੀਚਿਓਂ ਉੱਪਰ ਜਾਣਾ ਬਹੁਤ ਔਖਾ ਹੈ। ਪਰ ਫਿਰ ਵੀ ਮੈਂ ਬੜੇ ਮੁਸ਼ਕਲ ਦੇ ਨਾਲ ਮੈਂ 1st floor 'ਤੇ ਹੀ ਲੈ ਕੇ ਗਿਆ। 1st floor ਤੋਂ ਮੈਂ ਉਹਨੂੰ 1st floor 'ਤੇ ਛੱਡ ਕੇ ਆ ਗਿਆ। ਫਿਰ ਮੈਂ ਉੱਥੋਂ ਹੌਸਪੀਟਲੋਂ ਆਪਣਾ ਬੈਗ ਫੜਿਆ, ਪਾਸਪੋਰਟ ਫੜਿਆ, ਚਲੋ ਮੈਂ ਬਾਹਰ ਰਿਸ਼ਕਾ ਲਿਆ। ਰਿਸ਼ਕਾ ਲਾ ਕੇ ਮੈਂ ਰੇਲਵੇ ਸਟੇਸ਼ਨ 'ਤੇ ਪਹੁੰਚਿਆ। ਰੇਲਵੇ ਸਟੇਸ਼ਨ ਤੋਂ ਇੱਕ ਬੰਦੇ ਨੂੰ ਮੈਂ ਰਿਕੁਐਸਟ ਕੀਤੀ, ਉਹ ਵਿਚਾਰੇ ਨੇ ਮੈਨੂੰ ਟਿਕਟ ਲੈ ਕੇ ਦਿੱਤੀ। ਟਿਕਟ ਲੈ ਕੇ ਦੇ ਕੇ ਫਿਰ ਉਹਨੇ ਮੈਨੂੰ ਕਹਿੰਦਾ ਕਿ ਇੱਥੇ ਖੜ੍ਹਾ ਹੋ ਜਾ, ਟ੍ਰੇਨ ਆਉਣ ਵਾਲੀ ਆ। ਟ੍ਰੇਨ ਆਉਣ 'ਤੇ ਇੰਨਾ ਰਸ਼ ਸੀ ਕਿ ਮੇਰੇ ਕੋਲ ਚੜ੍ਹਿਆ ਨਹੀਂ ਜਾਂਦਾ। ਫਿਰ ਮੈਂ ਉਸ ਟਾਈਮ 'ਤੇ ਮੈਂ ਪਿੱਛੇ ਚਲਾ ਗਿਆ। ਮੇਰੀ ਜਿਹੜੀ ਟਿਕਟ ਲਈ ਸੀ ਉਹਨੇ ਜਰਨਲ ਡੱਬੇ ਦੀ ਲੈ ਤੀ ਮੈਨੂੰ। ਤਾਂ ਫਿਰ ਮੈਂ ਪਿੱਛੇ ਜਾ ਕੇ ਜਿਹੜਾ AC ਡੱਬਾ ਆ ਉਹਦੇ ਵਿੱਚ ਵੜ ਗਿਆ। ਫਿਰ ਮੈਂ ਹੌਲੀ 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 ਚੱਲ ਕੇ ਜਰਨਲ ਡੱਬੇ ਦੇ ਕੋਲ ਆ ਗਿਆ। ਫਿਰ ਜਦੋਂ ਅਗਲੇ ਸਟੇਸ਼ਨ 'ਤੇ ਜਿਹੜੀ ਟ੍ਰੇਨ ਰੁਕੀ ਉੱਥੇ ਰਸ਼ ਘੱਟ ਸੀ, ਅਤੇ ਮੈਂ ਉੱਥੋਂ ਉੱਤਰ ਕੇ ਜਰਨਲ ਡੱਬੇ 'ਚ ਵੜ ਗਿਆ। ਫਿਰ ਮੈਂ ਪੰਜਾਬ ਪਹੁੰਚਿਆ, ਮੇਰੇ ਉੱਥੇ ਮਾਮਾ ਜੀ ਖੜ੍ਹੇ ਸੀ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ। ਉੱਥੋਂ ਫਿਰ ਉਹਨਾਂ ਨੇ ਮੈਨੂੰ ਰੇਲਵੇ ਸਟੇਸ਼ਨ ਤੋਂ ਲੈ ਕੇ ਘਰ ਗਏ। ਫਿਰ ਉੱਥੇ ਰੋਟੀ ਪਾਣੀ ਖਾਧਾ, ਇੱਕ ਦਿਨ ਮੈਂ ਉੱਥੇ ਰੁਕਿਆ। ਫਿਰ ਨੈਕਸਟ ਡੇ ਮੈਂ ਆਪਣੇ ਘਰ ਗਿਆ। ਘਰ ਫਿਰ ਮੇਰੇ ਪਾਪਾ ਆਏ, ਪਾਪਾ ਨਾਲ ਲੈ ਕੇ ਮੈਨੂੰ ਅੰਮ੍ਰਿਤਸਰ ਲੈ ਕੇ ਆਏ ਚੈੱਕਅਪ ਕਰਵਾਉਣ ਵਾਸਤੇ ਮੇਰੇ ਤਾਇਆ ਜੀ ਦੇ ਘਰ। ਜਦੋਂ ਚੈੱਕਅਪ ਦੇ ਵਾਸਤੇ ਮੈਂ ਅੰਮ੍ਰਿਤਸਰ ਆਇਆ, ਫਿਰ ਅੰਮ੍ਰਿਤਸਰ ਮੇਰੇ ਤਾਇਆ ਜੀ ਰਹਿੰਦੇ ਸੀ, ਫਿਰ ਮੈਂ ਉਹਨਾਂ ਦੇ ਘਰ ਰੁਕਿਆ। 3 ਮਹੀਨੇ ਮੈਂ ਬੈੱਡ ਰੈਸਟ ਰਿਹਾ। 3 ਮਹੀਨੇ ਬਾਅਦ ਫਿਰ ਮੈਂ ਵਾਪਸ ਮੈਡੀਕਲ ਕਰਵਾਉਣ ਗਿਆ। 3 ਮਹੀਨੇ ਬਾਅਦ ਮੈਡੀਕਲ ਕਰਵਾ ਕੇ ਫਿਰ ਉਸ ਤੋਂ ਬਾਅਦ ਮੇਰਾ ਵੀਜ਼ਾ ਆਇਆ। ਵੀਜ਼ਾ ਆਉਣ ਤੋਂ ਬਾਅਦ ਫਿਰ ਮੈਂ ਬਾਹਰ ਪਹੁੰਚ ਗਿਆ। ਬਾਹਰ ਪਹੁੰਚਣ ਤੋਂ ਬਾਅਦ ਏਅਰਪੋਰਟ 'ਤੇ ਪਹੁੰਚਿਆ ਤਾਂ ਕੋਈ ਵੀ ਮੈਨੂੰ ਲੈਣ ਨਹੀਂ ਸੀ, ਰਿਸੀਵ ਕਰਨੀ ਸੀ ਆਇਆ ਏਅਰਪੋਰਟ ਤੋਂ। ਮੈਂ 3 ਦਿਨ ਏਅਰਪੋਰਟ 'ਤੇ ਰਿਹਾ। 3 ਦਿਨ ਬਾਅਦ ਮੈਂ ਦੂਸਰੇ ਦਿਨ ਇੱਕ ਮੈਨੂੰ ਡਰਾਈਵਰ ਆਉਂਦਾ ਆ, ਉਹ ਲੈ ਕੇ ਜਾਂਦਾ ਆ। ਅਸੀਂ 4 ਜਣੇ ਸੀ, 4 ਜਣਿਆਂ ਨੂੰ ਲੈ ਜਾਂਦਾ ਵਾ। ਫਿਰ ਸ਼ਾਮ ਦੇ ਟਾਈਮ 'ਤੇ ਉਹਦਾ ਸਾਊਦੀ ਆਉਂਦਾ, ਉਹ ਪਾਸਪੋਰਟ ਚੈੱਕ ਕਰਦਾ ਆ। ਫਿਰ ਉਹ ਪਾਸਪੋਰਟ ਚੈੱਕ ਕਰਕੇ ਉਹ ਕਹਿੰਦਾ ਕਿ 3 ਬੰਦੇ ਮੇਰੇ ਨੇ ਅਤੇ ਤੂੰ ਮੇਰਾ ਬੰਦਾ ਨਹੀਂ। ਫਿਰ ਉਹ ਮੈਨੂੰ ਉੱਥੇ ਹੀ ਛੱਡ ਦਿੰਦਾ, 40 ਕਿਲੋਮੀਟਰ ਏਅਰਪੋਰਟ ਤੋਂ ਦੂਰ। ਫਿਰ ਮੈਂ ਉੱਥੇ ਖੜ੍ਹਾ ਬੋਰਿਆ ਹੁੰਦਾ ਪਿਆ ਸੀ, ਰੋਂਦਾ ਪਿਆ ਸੀ। ਇੱਕ ਸਿਗਨਲ ਦੇ ਕੋਲ ਇੱਕ
ਡਰਾਈਵਰ ਆਉਂਦਾ ਆ ਉਹ ਮੈਨੂੰ ਕਹਿੰਦਾ ਕਿ ਕੀ ਪ੍ਰੋਬਲਮ ਹੈ। ਮੈਂ ਫਿਰ ਉਹਨੂੰ ਆਪਣੀ ਸਟੋਰੀ ਦੱਸੀ, ਮੈਂ ਕਿਹਾ ਕਿ ਇੱਦਾਂ ਇੱਦਾਂ ਹੋਇਆ ਮੇਰੇ ਨਾਲ, ਕਹਿੰਦਾ ਮੈਂ ਤੇਰੀ ਕੀ ਹੈਲਪ ਕਰਾਂ। ਮੈਂ ਕਿਹਾ ਤੂੰ ਇੱਦਾਂ ਕਰਕੇ ਮੈਨੂੰ ਵਾਪਸ ਏਅਰਪੋਰਟ 'ਤੇ ਡਰੋਪ ਕਰ ਦੇ। ਫਿਰ ਉਹ ਵਿਚਾਰਾ ਮੈਨੂੰ ਏਅਰਪੋਰਟ 'ਤੇ ਡਰੋਪ ਕਰਕੇ ਗਿਆ, ਨਾਲੇ ਉਹਨੇ ਮੈਨੂੰ 50 ਰਿਆਲ ਦਿੱਤੇ। ਚਲੋ ਫਿਰ ਟੈਕਸੀ ਵਾਲੇ ਮੈਨੂੰ 3 ਦਿਨ ਖਾਣਾ ਖਵਾਉਂਦੇ ਰਹੇ, ਰੋਜ਼ ਟੈਕਸੀ, ਕਦੀ ਕੋਈ ਟੈਕਸੀ ਵਾਲਾ ਖਾਣਾ ਬਣਾ ਕੇ ਲਿਆਉਂਦਾ ਸੀ, ਕਦੀ ਕੋਈ ਟੈਕਸੀ ਵਾਲਾ ਖਾਣਾ ਬਣਾ ਕੇ ਲਿਆਉਂਦਾ ਸੀ। ਸਾਰੇ ਕਹਿੰਦੇ ਕਿ ਪਾਕਿਸਤਾਨੀ ਇੱਦਾਂ ਆ, ਪਾਕਿਸਤਾਨੀ ਉੱਦਾਂ। ਉਹ ਸਾਰੇ ਪਾਕਿਸਤਾਨੀ ਬੰਦੇ ਸੀ ਜਿਹੜੇ ਮੈਨੂੰ ਏਅਰਪੋਰਟ 'ਤੇ ਖਾਣਾ ਖਵਾਉਂਦੇ ਰਹੇ। ਤਾਂ ਫਿਰ ਮੈਨੂੰ ਦੇਖ ਕੇ ਜਦੋਂ ਮੈਂ ਵਾਪਸ ਏਅਰਪੋਰਟ 'ਤੇ ਪਹੁੰਚਿਆ, ਸਾਰੇ ਮੈਨੂੰ ਕਹਿਣ ਲੱਗ ਗਏ ਸਰਦਾਰ ਜੀ ਤੁਸੀਂ ਗਏ ਨਹੀਂ, ਤਾਂ ਸਰਦਾਰ ਜੀ ਤੁਸੀਂ ਫਿਰ ਵਾਪਸ ਆ ਗਏ ਤੁਹਾਡੀ ਕੰਪਨੀ। ਉਹਨਾਂ ਬੰਦਿਆਂ ਨੇ ਮੈਨੂੰ ਬਹੁਤ ਹੌਂਸਲਾ ਦਿੱਤਾ, ਮੈਨੂੰ ਕਹਿੰਦੇ ਕਿ ਤੂੰ ਇੱਥੇ ਰਹਿ, ਕੋਈ ਗੱਲ ਨਹੀਂ ਆ, ਇੱਥੇ ਕੋਈ ਤੈਨੂੰ ਪਰੇਸ਼ਾਨੀ ਨਹੀਂ ਆ, ਅਸੀਂ ਤੇਰੀ ਕੰਪਨੀ ਲੱਭ ਕੇ ਤੈਨੂੰ ਤੇਰੀ ਕੰਪਨੀ ਦੇ ਵਿੱਚ ਡਰੋਪ ਕਰਾਂਗੇ। ਪਰ ਚਲੋ ਉਸ ਟਾਈਮ 'ਤੇ ਏਅਰਪੋਰਟ ਦੇ ਉੱਤੇ ਜਿਹੜੇ ਬੰਗਾਲੀ ਕੰਮ ਕਰਦੇ ਸੀ ਉਹਨਾਂ ਨੇ ਵੀ ਮੈਨੂੰ ਫੋਨ ਕਰਨ ਤੋਂ ਵੀ ਇਨਕਾਰ ਕਰਤਾ। ਫਿਰ ਮੈਨੂੰ ਕਹਿੰਦੇ ਕਿ ਤੈਨੂੰ, ਮੈਂ ਕਿਹਾ ਕਿ ਇੱਕ ਬੰਦੇ ਨੂੰ ਮੈਂ ਕਿਹਾ ਕਿ ਮੈਨੂੰ, ਮੈਂ ਫੋਨ ਕਰਨਾ ਜਿਹੜੇ ਉੱਥੇ ਸਫਾਈ ਕਰਦੇ ਅੰਦਰ ਏਅਰਪੋਰਟ ਦੇ, ਉਹਨੂੰ ਮੈਂ ਆਖਿਆ ਕਿ ਮੈਂ ਫੋਨ ਕਰਨਾ। ਉਹਨੇ ਮੈਨੂੰ ਫੋਨ ਤਾਂ ਦਿੱਤਾ ਪਰ ਉਹ ਮੇਰੇ ਕੋਲ ਪੈਸੇ ਹੈ ਨਹੀਂ ਸੀ, ਮੈਂ ਮਿਸ ਕਾਲ ਮਾਰਤੀ ਆਪਣੇ ਵੱਡੇ ਬ੍ਰਦਰ ਨੂੰ। ਜਦੋਂ ਮਿਸ ਕਾਲ ਮਾਰੀ ਉਹਨੇ ਅੱਗੋਂ ਫੋਨ ਕਰਤਾ, ਪਰ ਉਹ ਬੰਗਾਲੀ ਜਿਹੜਾ ਸੀ ਉਹ ਗੁੱਸੇ ਹੋ ਗਿਆ, ਕਹਿੰਦਾ ਕਿ ਤੂੰ ਫੋਨ ਕਿਉਂ ਨਹੀਂ ਕੀਤਾ, ਤੂੰ ਮਿਸ ਕਾਲ ਕਿਉਂ ਮਾਰੀ। ਅਤੇ ਉੱਧਰੋਂ ਫੋਨ ਆਈ ਜਾਂਦਾ, ਉਹਨੇ ਮੇਰੇ ਕੋਲ ਫੋਨ ਫੜ ਲਿਆ, ਮੇਰਾ ਫੋਨ ਆਈ ਜਾਂਦਾ ਘਰੋਂ, ਉਹ ਮੈਨੂੰ ਫੋਨ ਨਹੀਂ ਦਿੰਦਾ, ਕਹਿੰਦਾ ਕਿ 2 ਰਿਆਲ ਲੱਗਣੇ ਆ ਮਿਸ ਕਾਲ ਦੀ। ਇਹ 2009 ਦੀ ਗੱਲ ਆ, ਅਤੇ ਕਹਿੰਦਾ 2 ਰਿਆਲ ਲੱਗਣੇ ਆ ਮਿਸ ਕਾਲ ਦੀ। ਮੈਂ ਕਿਹਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਆ। ਉਹ ਮੇਰੀ ਗੱਲ ਨਹੀਂ ਸੀ ਕਰਵਾਉਂਦਾ ਪਿਆ। ਫਿਰ ਮੇਰੇ ਭੂਆ ਜੀ ਦਾ ਲੜਕਾ ਇੱਥੇ, ਜਿਹਦੇ ਕਰਕੇ ਮੈਂ ਬਾਹਰ ਆਇਆ ਸੀ, ਉਹ ਜਦੋਂ ਇੱਥੇ ਏਅਰਪੋਰਟ 'ਤੇ ਆ ਕੇ ਉਹਦੇ ਨਾਲ ਗੱਲ ਹੋਈ, ਉਹ ਕਹਿੰਦਾ ਕਿ ਮੈਂ ਤਾਂ ਹਾਈ ਲਿਆ, ਯਾਨੀ ਕਿ ਦਮਾਮ ਤੋਂ 1200 ਕਿਲੋਮੀਟਰ ਦੂਰ ਸੀ। ਫਿਰ ਉਹਨੂੰ ਮੈਂ ਹਾਰ ਕੇ 2 ਦਿਨ, ਚਲੋ ਉਹਦੇ ਨਾਲ ਗੱਲ ਹੁੰਦੀ ਰਹੀ, 3ਜੇ ਦਿਨ ਉਹਨੂੰ ਮੈਂ ਕਿਹਾ ਕਿ ਤੂੰ ਘਰ ਦੱਸ ਦੇ ਕਿ ਮੈਂ ਪਹੁੰਚਿਆ ਨਹੀਂ। ਫਿਰ ਉਹਨੇ ਘਰ ਫੋਨ ਕੀਤਾ, ਚਾਚਾ ਜੀ ਤਾਂ ਮੇਰਾ ਵੱਡਾ ਬ੍ਰਦਰ ਮੇਰੇ ਪਾਪਾ ਏਜੰਟ ਕੋਲ ਗਏ, ਜਾ ਕੇ ਉਹਨਾਂ ਨੇ ਉੱਥੇ ਇਨਫੋਰਮ ਕੀਤਾ ਏਜੰਟ ਨੂੰ, ਏਜੰਟ ਨੇ ਦਿੱਲੀ ਇਨਫੋਰਮ ਕੀਤਾ, ਦਿੱਲੀ ਵਾਲਿਆਂ ਨੇ ਮੇਰੀ ਕੰਪਨੀ 'ਚ ਫੋਨ ਕੀਤਾ। ਫਿਰ 3 ਦਿਨ ਬਾਅਦ ਮੈਨੂੰ ਜਾ ਕੇ ਏਅਰਪੋਰਟ ਤੋਂ ਇੱਕ ਡਰਾਈਵਰ ਲੈ ਕੇ ਆਇਆ। ਤਾਂ ਫਿਰ ਮੈਂ ਉਸੇ ਦਿਨ ਤੋਂ ਸੋਚ ਲਿਆ ਕਿ ਅੱਜ ਤੋਂ ਬਾਅਦ ਕੋਈ ਵੀ ਬੰਦਾ ਆਊਗਾ ਬਾਹਰ, ਤਾਂ ਜੇ ਮੈਂ ਅੱਗੇ ਹੋਇਆ ਤਾਂ ਮੈਂ ਕਦੀ ਵੀ ਕਿਸੇ ਬੰਦੇ ਨੂੰ ਪਰੇਸ਼ਾਨੀ ਨਹੀਂ ਆਉਣ ਦਊਂਗਾ। ਤਾਂ ਮੈਂ ਉੱਦਾਂ ਹੀ ਕੀਤਾ, ਮੈਂ ਕਦੀ ਵੀ ਆਪਣੀ ਕੰਪਨੀ ਦਾ ਬੰਦਾ ਆ, ਚਾਹੇ ਜਿੱਦਾਂ ਮਰਜ਼ੀ, ਚਾਹੇ ਕੋਈ ਜਾਣ ਪਹਿਚਾਣ ਵਾਲਾ ਆ, ਮੈਂ ਕਦੀ ਵੀ ਕਿਸੇ ਬੰਦੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਮੈਂ ਟਾਈਮ ਤੋਂ ਪਹਿਲਾਂ ਪਹੁੰਚ ਜਾਂਦਾ ਹੁੰਦਾ ਸੀ, ਉਹਨੂੰ ਆਉਂਦਿਆਂ ਪੈਸੇ ਵੀ ਕੋਲੋਂ ਦੇਣੇ। ਚਲੋ ਕੋਈ ਵੀ ਬੰਦਾ ਪੈਸੇ ਨਹੀਂ ਕਿਸੇ ਦੇ ਰੱਖਦਾ ਹੁੰਦਾ, ਪਰ ਜਦੋਂ ਉਹਨੂੰ ਮਿਲਦੇ ਹੁੰਦੇ ਸੀ ਉਦੋਂ ਦੇ ਦਿੰਦਾ ਹੁੰਦਾ ਸੀ। ਪਰ ਮੈਂ ਕਦੀ ਇਹ ਨਹੀਂ ਸੋਚਿਆ ਹੁੰਦਾ ਕਿ ਮੇਰੇ ਪੈਸੇ ਵਾਪਸ ਆਉਣਗੇ ਜਾਂ ਨਹੀਂ ਆਉਣਗੇ। ਮੈਂ ਉਹਨੂੰ ਆਉਂਦਿਆਂ ਹੀ ਕੋਈ 100-150 ਰਿਆਲ ਉਹਦੀ ਜੇਬ 'ਚ ਪਾ ਦੇਣੇ ਕਿ ਤੂੰ ਆਪਣੀ ਲੋੜ ਦੇ ਮੁਤਾਬਕ ਇਹਨੂੰ ਜਿਹੜਾ ਜੋ ਵੀ ਤੈਨੂੰ ਚਾਹੀਦਾ ਤੂੰ ਲੈ ਸਕੇ। ਪਰ ਕਈ ਬੰਦੇ ਹੁੰਦੇ ਆ ਇੱਥੇ ਆ ਕੇ, ਬਹੁਤ ਬੰਦੇ ਨੂੰ, ਨਵੇਂ ਬੰਦੇ ਨੂੰ ਜਲੀਲ ਕਰਦੇ ਆ ਕਿ ਤੂੰ ਇੱਥੇ ਕਿੱਦਾਂ ਆ ਗਿਆ, ਤੂੰ ਫਸ ਗਿਆ, ਤੈਨੂੰ ਕਿਹਨੇ ਭੇਜਤਾ, ਤੂੰ ਇੱਥੇ ਨਹੀਂ ਆਉਣਾ, ਤੂੰ ਹੋਰ ਕੰਪਨੀ ਚੱਲ ਜਾਣਾ ਸੀ, ਹੋਰ ਕੰਟਰੀ 'ਚ ਚਲੇ ਜਾਣਾ ਸੀ। ਅਤੇ ਇਹ ਸੜਨ ਵਾਲਿਆਂ ਦੀ ਗੱਲ ਆ, ਜਿਹੜੇ ਸੜਦੇ ਆ ਕਿਸੇ ਨੂੰ ਦੇਖ ਕੇ। ਹਰ ਬੰਦਾ ਸੜਦਾ ਆ ਕਿਸੇ ਦਾ ਕੰਮ ਦੇਖ ਕੇ, ਹਰ ਬੰਦਾ ਸੜਦਾ ਆ ਕਿਸੇ ਦਾ ਘਰ ਦੇਖ ਕੇ, ਹਰ ਬੰਦਾ ਸੜਦਾ ਆ ਕਿਸੇ ਦੀਆਂ ਗੱਡੀਆਂ ਦੇਖ ਕੇ। ਪਰ ਇੱਥੇ ਕਿਹੜੇ ਹਾਲਾਤਾਂ ਦੇ ਵਿੱਚ ਟਾਈਮ ਕੱਟਣਾ ਪੈਂਦਾ ਆ, ਉਹ ਬੰਦਾ ਜਿਹੜਾ ਇੱਥੇ ਰਹਿੰਦਾ ਨਾ ਉਹ ਜਾਣਦਾ ਜਾਂ ਉਹਦਾ ਰੱਬ ਜਾਣਦਾ। ਅਸੀਂ ਰਾਤ 2-2 ਵਜੇ ਤੱਕ, 3-3 ਵਜੇ ਤੱਕ, ਸਾਡੇ ਇੱਥੇ, ਮੈਂ ਸਾਊਦੀ ਅਰਬ ਦੇ ਵਿੱਚ 2.5 ਘੰਟੇ ਮੈਂ ਪਿੱਛੇ ਹਾਂ, ਇੰਡੀਆ 2.5 ਘੰਟੇ ਅੱਗੇ ਆ। ਜਦੋਂ ਇੱਥੇ 12 ਵੱਜਦੇ ਆ ਨਾ ਤਾਂ ਇੰਡੀਆ 2:30 ਵੱਜ ਜਾਂਦੇ ਆ, ਠੀਕ ਆ। ਅਤੇ ਅਸੀਂ 2-2 ਵਜੇ ਤੱਕ, 3-3 ਵਜੇ ਤੱਕ ਡਿਊਟੀ 'ਤੇ ਰਹਿੰਦੇ ਹਾਂ, ਅਤੇ 3 ਵਜੇ ਤੱਕ ਵੀ ਡਿਊਟੀ 'ਤੇ ਰਹੇ,
ਸਾਢੇ 5 ਹੋ ਜਾਂਦੇ ਆ ਤੇ ਘਰੇ ਗੱਲ ਕਰਕੇ ਅਸੀਂ ਕੰਮ ਤੇ ਲੱਗੇ ਕੰਮ ਕਰਦੇ ਰਹਿੰਦੇ ਆ। ਸਾਡੇ ਕੰਮ ਕਰਦਿਆਂ ਕਰਦਿਆਂ ਸਾਡੇ ਘਰ ਦੇ ਜਿਹੜੇ ਆ ਸੌਂ ਕੇ ਉੱਠ ਜਾਂਦੇ ਆ, ਪਰ ਫਿਰ ਵੀ ਕਈ ਜਿਹੜੇ ਸੜਦੇ ਆ ਉਹਨਾਂ ਨੂੰ ਤੇ ਇਹੀ ਬੇਨਤੀ ਆ ਕਿ ਸੜਿਆ ਨਾ ਕਰੋ, ਅਗਲੇ ਦੀ ਰੀਸ ਕਰਿਆ ਕਰੋ, ਕੰਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਬੰਦਾ ਜਦੋਂ ਕੋਸ਼ਿਸ਼ ਕਰਦਾ ਆ ਨਾ ਕਿਸੇ ਵੀ ਮੁਕਾਮ ਤੇ ਪਹੁੰਚ ਸਕਦਾ। ਜਿਹੜਾ ਬੰਦਾ ਕੰਮ ਕਰਦਾ ਆ ਕਿਸੇ ਵੀ ਮੁਕਾਮ ਤੇ ਪਹੁੰਚ ਸਕਦਾ, ਜਿਹੜਾ ਮਿਹਨਤ ਕਰਦਾ ਆ। ਤਾਂ ਸੜਨ ਦੇ ਨਾਲੋਂ ਮਿਹਨਤ ਕਰੋ, ਤੇ ਤੁਸੀਂ ਮਿਹਨਤ ਕਰਕੇ ਅੱਗੇ ਆਓਗੇ ਨਾ ਤਾਂ ਤੁਹਾਨੂੰ ਹਰ ਬੰਦਾ ਸਲੂਟ ਕਰੂਗਾ। ਤਾਂ ਜੇ ਧੋਖੇ ਧੜੀਆਂ ਕਰੋਗੇ, ਠੱਗੀਆਂ ਠੋਰੀਆਂ ਮਾਰੋਗੇ ਜਾਂ ਕਿਸੇ ਦੇ ਵੱਲ ਦੇਖ ਕੇ ਸੜੋਗੇ ਤਾਂ ਕੁਛ ਬਣਨਾ ਨਹੀਂ, ਰੱਬ ਵੀ ਖੁਸ਼ ਨਹੀਂ ਹੁੰਦਾ। ਮਿਹਨਤ ਕਰੋ, ਮਿਹਨਤ ਕਰਕੇ ਅੱਗੇ ਆਓ, ਆਪਣਾ ਕੰਮ ਕਰੋ ਵਧੀਆ ਤਰੀਕੇ ਨਾਲ ਅੱਗੇ ਆਓ, ਤਾਂ ਸਾਰਾ ਕੁਛ ਮਾਲਕ ਜਿਹੜਾ ਮਿਹਨਤ ਦਾ ਫਲ ਆ ਨਾ ਇੱਕ ਦਿਨ ਜ਼ਰੂਰ ਮਿਲਦਾ। ਕਿ ਜੇ ਬੰਦੇ ਦੇ ਸੱਚੇ ਦਿਲੋਂ, ਬੰਦਾ ਜਿੱਦਾਂ ਦਾ ਮਰਜ਼ੀ ਹੋਵੇ, ਬੰਦਾ ਸਹੀ ਹੋਵੇ, ਜੋ ਮਰਜ਼ੀ ਹੋਵੇ, ਜਿੰਨੇ ਮਰਜ਼ੀ ਪਾਠ ਪੂਜਾ ਕਰ ਲਏ, ਨਮਾਜ਼ ਪੜ੍ਹ ਲਏ, ਪਾਠ ਕਰ ਲਏ, ਪੂਜਾ ਕਰ ਲਏ, ਜੋ ਮਰਜ਼ੀ ਕਰ ਲਏ, ਜਿੰਨਾ ਚਿਰ ਬੰਦਾ ਇੱਥੋਂ ਸਹੀ ਨਹੀਂ ਹੈ ਨਾ ਉਨਾ ਚਿਰ ਕੁਛ ਨਹੀਂ ਹੋ ਸਕਦਾ। ਜਦੋਂ ਬੰਦਾ ਇੱਥੋਂ ਸਹੀ ਆ ਨਾ ਤਾਂ ਪਾਠ ਪੂਜਾ ਦੀ ਵੀ ਲੋੜ ਨਹੀਂ ਹੈਗੀ। ਬੰਦਾ ਇੱਥੋਂ ਸਹੀ ਹੋਣਾ ਚਾਹੀਦਾ, ਬੰਦਾ ਇੱਥੋਂ ਸਹੀ ਆ ਨਾ ਤਾਂ ਸਾਰਾ ਕੁਛ ਸਹੀ ਆ, ਜੇ ਬੰਦਾ ਇੱਥੋਂ ਹੀ ਖਰਾਬ ਆ ਨਾ ਤਾਂ ਸਾਰਾ ਕੁਛ ਹੀ ਖਰਾਬ ਆ। ਤਾਂ ਬਾਕੀ ਚਲੋ ਵੀਰੇ, ਆਪਾਂ ਨੈਕਸਟ ਵੀਡੀਓ ਦੇ ਵਿੱਚ ਬਾਕੀ ਦੀ ਸਟੋਰੀ ਜਿਹੜੀ ਆ ਮੈਂ ਉਹਨੂੰ ਐਕਸਪਲੇਨ ਕਰੂੰਗਾ, ਕਿ ਵੀਡੀਓ ਥੋੜ੍ਹੀ ਬਹੁਤ ਲੰਬੀ ਹੋ ਗਈ ਆ, ਇਸ ਕਰਕੇ ਮੈਂ ਤੁਹਾਡੇ ਕੋਲ ਇਜਾਜ਼ਤ ਮੰਗਦਾ ਹਾਂ। ਅਤੇ ਬਾਕੀ ਦੀ ਜਿਹੜੀ ਬਚੀ ਹੋਈ ਸਟੋਰੀ ਆ ਉਹ ਤੁਹਾਨੂੰ ਮੈਂ ਨੈਕਸਟ ਜਿਹੜੀ ਵੀਡੀਓ ਦੇ ਵਿੱਚ ਦੱਸੂੰਗਾ ਸਾਰੀ ਸਟੋਰੀ। ਬਾਕੀ ਘਬਰਾਇਆ ਨਾ ਕਰੋ, ਆਪਣੀ ਮਿਹਨਤ ਦੇ ਨਾਲ ਆਪਣੇ ਮਨ ਮਾਰ ਕੇ ਆਪਣਾ ਕੰਮ ਹੈ ਨਾ ਜਿਹੜਾ ਉਹਨੂੰ ਮਨ ਮਾਰ ਕੇ ਕਰੋ। ਕਿਸੇ ਵੱਲ ਨਾ ਦੇਖੋ ਕਿ ਕੋਈ ਕੀ ਕਹਿੰਦਾ, ਕੋਈ ਕੀ ਸੋਚਦਾ। ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਬੰਦੇ ਦੀ ਸੋਚ ਜਿਹੜੀ ਆ ਵੱਡੀ ਛੋਟੀ ਹੋ ਸਕਦੀ ਹੈ, ਕੰਮ ਵੱਡਾ ਛੋਟਾ ਨਹੀਂ ਹੁੰਦਾ। ਆਪਣੀ ਸੋਚ ਜਿਹੜੀ ਆ ਹਮੇਸ਼ਾ ਹੀ, ਤੁਸੀਂ ਕੰਮ ਤੁਹਾਡਾ ਜਿੱਦਾਂ ਦਾ ਮਰਜ਼ੀ ਆ, ਆਪਣੀ ਸੋਚ ਜਿਹੜੀ ਆ ਉਹਨੂੰ ਹਾਈ ਲੈਵਲ 'ਤੇ ਰੱਖੋ ਕਿ ਤੁਸੀਂ ਕਿਸੇ ਵੀ ਕੰਮ ਨੂੰ ਹੱਥ ਪਾਓਗੇ ਤਾਂ ਤੁਹਾਡਾ ਉਹ ਕੰਮ ਹਰ ਹਾਲਤ ਦੇ ਵਿੱਚ ਪੂਰਾ ਹੋਊਗਾ। ਜੇ ਤੁਸੀਂ ਘਬਰਾ ਕੇ ਕਿ ਕੰਮ ਇੱਦਾਂ ਨਹੀਂ ਹੋਣਾ ਉੱਦਾਂ ਨਹੀਂ ਹੋਣਾ ਤਾਂ ਕੁਛ ਨਹੀਂ ਹੋ ਸਕਦਾ। ਚਲੋ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਥੈਂਕ ਯੂ ਸੋ ਮਚ।